ਕਿਵੇਂ ਆਖਾਂ ਕਿ ਮੈਂ ਬੜਾ ਸੋਹਣਾ ਲਿਖ ਲੈਣਾ ਉਹ ਜਦੋਂ ਪੱਲੇ ਅਲਫਾਜ਼ਾਂ ਨੂੰ ਵੀ ਪਾਉਣ ਵਾਲਾ ਤੂੰ ਹੀ ਏ ਜਦੋਂ ਪੱਲੇ ਅਲਫਾਜ਼ਾਂ ਨੂੰ ਵੀ ਪਾਉਣ ਵਾਲਾ ਤੂੰ ਹੀ ਏ ਚੰਗਲਾ ਚੰਗਲਾ ਤਾਂ ਤਾੜੀ ਜ਼ਰੂਰ ਮਾਰ ਦੇ ਵੀਰੇ ਧੰਨਵਾਦ ਸੋ ਸਭ ਤੋਂ ਪਹਿਲਾਂ ਜੋ ਕਿ ਮੇਰੇ ਬਹੁਤ ਦਿਲ ਦੇ ਨਜ਼ਦੀਕ ਹੈ ਜਵਾਨੀ ਇਹ ਸੰਗ ਨੂੰ ਮੈਂ ਹਰ ਥਾਂ ਤੇ ਆਪਣੇ ਗਰੋਂ ਪੇਸ਼ ਕਰਦਾ ਹੁੰਦਾ ਸਰ ਜੀ ਹੁਣ ਲਈ ਕੀਬੋਰਡ ਪਲੇ ਕਰ ਲਓ ਰਿਦਮ ਸਟਾਪਰ ਉਹ ਸਾਰਾ ਦਿਨ ਰਹੀ ਮੈਂ ਪੁੱਤਾ ਬੁਲਟ ਤੇ ਚੜਿਆ ਓਏ ਕਦੇ ਟਾਈਮ ਨਾਲ ਨਾ ਤੂੰ ਘਰੇ ਸ਼ੇਰ ਵੜਿਆ ਸਾਰਾ ਦਿਨ ਰਹੀ ਮੈਂ ਪੁੱਤਾ ਬੁਲਟ ਤੇ ਚੜਿਆ ਓਏ ਕਦੇ ਟਾਈਮ ਨਾਲ ਨਾ ਤੂੰ ਘਰੇ ਸ਼ੇਰ ਵੜਿਆ ਤੇਰੇ ਬਾਪ ਦਾ ਦਿਆ ਨੇ ਕਿਸੇ ਕੰਮ ਵਿੱਚ ਹੋਏ ਨੀ ਕਹਾਈ ਸੀ ਕਦੇ ਆ ਜਿਹੜੀ ਤੇਰੇ ਉੱਤੇ ਆਈ ਪੁੱਤਰ ਇਹ ਸਾਡੇ ਤੇ ਵੀ ਆਈ ਸੀ ਕਦੇ ਆ ਜਿਹੜੀ ਤੇਰੇ ਉੱਤੇ ਆਈ ਪੁੱਤਰ ਇਹ ਸਾਡੇ ਤੇ ਵੀ ਆਈ ਸੀ ਕਦੇ ਸੋ ਮੇਰਾ ਖਿਆਲ ਹੈ ਵੀ ਜਿੰਨੀਆਂ ਵੀ ਕੰਪਨੀਆਂ ਦੇ ਸਾਹਮਣੇ ਮੁੰਡਿਆਂ ਦੇ ਬਟੂਆ ਜ਼ਰੂਰ ਮਿਲਦੇ ਨੇ ਆਖੇ ਬਟੂਏ ਚ ਰੱਖਦਾ ਏ ਚਾਰ ਚਾਰ ਸਿਮ ਗੋੜਾ ਫੋਨ ਤੇ ਸਪੈਸ ਏਅਰਟੈਲ ਨੂੰ ਓਏ ਸਰੋਂ ਵਾਲਾ ਤੇਲ ਹੁਣ ਮਾਰਦਾ ਚਲਾਉਣੇ ਪੁੱਤਾ ਵਾਲਾ ਉੱਤੇ ਲਾ ਕੇ ਜਾਂਦਾ ਚੱਲ ਨੀਲੇ ਫੋੜੂ ਤੋਂ ਥੱਲੇ ਆਉਂਦਾ ਨੀ ਉਹ ਪੈਰਸ ਫੜਦਾ ਨਾ ਕੀਤੀ ਪੁੱਤਾ ਵਾਹੀ ਸੀ ਕਦੇ ਆ ਜਿਹੜੀ ਤੇਰੇ ਉੱਤੇ ਆਈ ਪੁੱਤਰਾ ਇਹ ਸਾਡੇ ਤੇ ਵੀ ਆਈ ਸੀ ਕਦੇ ਆ ਜਿਹੜੀ ਤੇਰੇ ਉੱਤੇ ਆਈ ਪੁੱਤਰਾ ਇਹ ਸਾਡੇ ਤੇ ਵੀ ਆਈ ਸੀ ਕਦੇ ਓਏ ਪੈਰਾਂ ਤੋਂ ਸੀ ਰਹੇ ਨੰਗੇ ਢਿੱਡ ਤੋਂ ਸੀ ਭੁੱਖੇ ਰਹਿ ਕੇ ਫੇਰ ਸੀ ਕਮਾਈਆਂ ਕਿਤੇ ਕੀਤੀਆਂ ਜਾਂ ਪੁੱਛੀ ਕਿਸੇ ਪਿੰਡ ਦੇ ਸਿਆਣੇ ਕੋਲੇ ਜਾ ਕੇ ਤੇਰੇ ਜੋ ਬਜ਼ੁਰਗਾਂ ਨਾ ਬੀਤੀਆਂ ਛੋਟੇ ਮੋਟੇ ਰੋਗਾਂ ਨੂੰ ਵੀ ਗਲੀ ਨਾਲੀ ਲਾਇਆ ਤਾਂ ਪੁੱਛੜੇ ਦੀ ਵੀ ਲਈ ਨਾ ਦਵਾਈ ਸੀ ਕਦੇ ਆ ਜਿਹੜੀ ਤੇਰੇ ਉੱਤੇ ਆਈ ਪੁੱਤਰਾ ਇਹ ਸਾਡੇ ਤੇ ਵੀ ਆਈ ਸੀ ਕਦੇ ਆ ਜਿਹੜੀ ਤੇਰੇ ਉੱਤੇ ਆਈ ਪੁੱਤਰਾ ਇਹ ਸਾਡੇ ਤੇ ਵੀ ਆਈ ਸੀ ਕਦੇ ਮੇਰੇ ਤਰ੍ਹਾਂ ਪੁੱਤਰਾ ਹੋਏ ਬਣ ਜਾ ਸਿਆਣਾ ਬਸ ਇੱਕੋ ਗੱਲ ਝੋਲੀ ਸਾਡੀ ਪਾ ਦੀ ਓਏ ਧਰਮ ਪੂਰੇ ਪਿੰਡ ਮੌਜਾਂ ਮਾਰ ਜਿਵੇਂ ਮਰਜ਼ੀ ਪਰ ਵੇਖੀ ਕੋਈ ਨਾ ਬਣਾ ਲਿਆ ਓਏ ਗਵਾਉਂਦੇ ਹੋਏ ਪੁੱਤਰਾ ਓਏ ਲੱਗਦਾ ਨਾ ਪਲ ਅਸੀਂ ਮੁੱਤ ਤਾਂ ਜਿੱਤ ਬਣਾਈ ਸੀ ਕਦੇ ਆ ਜਿਹੜੀ ਤੇਰੇ ਉੱਤੇ ਆਈ ਪੁੱਤਰਾ ਇਹ ਸਾਡੇ ਤੇ ਵੀ ਆਈ ਸੀ ਕਦੇ ਆ ਜਿਹੜੀ ਤੇਰੇ ਉੱਤੇ ਆਈ ਪੁੱਤਰਾ ਇਹ ਸਾਡੇ ਤੇ ਵੀ ਆਈ ਸੀ ਕਦੇ ਆ ਜਿਹੜੀ ਤੇਰੇ ਉੱਤੇ ਆਈ ਪੁੱਤਰਾ ਇਹ ਸਾਡੇ ਤੇ ਵੀ ਆਈ ਸੀ ਇਸ ਦੁਨੀਆ ਤੇ ਹੁਸਨ ਮੈਂ ਬੜੇ ਵੇਖੇ ਹੁਸਨ ਹੋਣਾ ਨੀ ਪੰਜਾਬਣ ਰਕਾਨ ਵਰਗਾ ਬੜੇ ਹੀ ਕਵਾਲਾਂ ਤੋਂ ਸੁਣੀ ਮੈਂ ਕਵਾਲੀ ਤੇ ਕਵਾਲ ਹੋਣਾ ਨੀ ਕੋਈ ਨੁਸਰਤ ਫਤਿਹ ਅਲੀ ਖਾਨ ਵਰਗਾ ਕੱਲੀ ਗਾਉਣੀ ਹੀ ਨੀ ਕਿਸੇ ਨੇ ਮਾਣਕ ਵਰਗੀ ਛੱਲਾ ਗਾਉਣਾ ਨੀ ਕਿਸੇ ਨੇ ਮਾਨ ਵਰਗਾ ਬਈ ਛੱਲਾ ਗਾਉਣਾ ਨੀ ਕਿਸੇ ਨੇ ਮਾਨ ਵਰਗਾ ਪਹਿਲਾਂ ਪਹਿਲਾਂ ਜਿਹਾ ਛੱਲਾ ਰਹਿ ਗਿਆ ਨਾ ਹੁਣ ਰਹਿ ਗਈ ਚੱਲੀ ਆਸ਼ਕੀ ਵਾਲੀ ਲੈਣ ਮਿੰਟ ਜੀ ਫਿਰਦੀ ਬਾਬਾ ਹੱਲੀ ਉਹ ਚੱਲੀ ਪੰਮਾ ਤੇ ਖਿੱਚਦੀ ਵਿਸਕੀ ਛੱਲਾ ਠੇਕੇ ਤੇ ਟੱਲੀ ਆਲੀ ਚਾਰ ਦਿਨਾਂ ਦੀ ਆਈ ਚਾਰ ਦਿਨਾਂ ਦੀ ਬਾਬਾ ਚਾਰ ਦਿਨਾਂ ਦੀ ਉਹ ਚਾਰ ਦਿਨਾਂ ਦੀ ਬਾਬਾ ਚਾਰ ਦਿਨਾਂ ਦੀ ਜੇ ਤਾਂ ਹੋਵੇ ਕੋਲੇ ਪੈਸਾ ਕਰਦੀ ਸੋਹਣਿਆ ਯਾਰਾ ਕਸਮ ਖੁਦਾ ਦੀ ਵੇ ਸਜਣਾ ਮੈਨੂੰ ਲੱਗਦਾ ਜਾਨੋ ਪਿਆਰਾ ਜੇ ਬਟੂਆ ਕਿਤੇ ਖਾਲੀ ਚਮਕੇ ਚੱਲੀ ਕਰੇ ਕਿਨਾਰਾ ਯਾਰੀ ਚਾਰ ਦਿਨਾਂ ਦੀ ਚਾਰ ਦਿਨਾਂ ਦੀ ਬਾਬਾ ਚਾਰ ਦਿਨਾਂ ਦੀ ਹਲੇ ਵੀ ਕਲਫਾਂ ਲਾਵੇ ਓਏ ਸ਼ੀਸ਼ੇ ਮੂਹਰੇ ਖੜ ਕੇ ਕਹਿੰਦਾ ਹਜੇ ਨਾ ਵਡੇ ਪਾਇਆ ਵੇ ਵੇਖ ਵੇਖ ਕੇ ਤਾਈ ਮਨ ਤੋਂ ਹਜੇ ਵੀ ਗਿੜਦਾ ਪਾਵੇ ਆਈ ਚਾਰ ਦਿਨਾਂ ਦੀ
ਕਰ ਦੇਣਾ ਨਾ ਆਇਓ ਮੇਰਿਆ ਡਾਢਿਆ ਰੱਬਾ ਡੈਂਜਰ ਹੋਇਆ ਜ਼ਮਾਨਾ ਮਤ ਬਖਸ਼ੀ ਇਹਨਾਂ ਭੋਲਿਆ ਤਾਈ ਭਰੀ ਅਕਲ ਦਾ ਖਾਨਾ ਯਾਰੀ ਚਾਰ ਦਿਨਾਂ ਦੀ ਸੂਟ ਪੰਜਾਬੀ ਪਾਉਣਾ ਛੱਡਤਾ ਫਿਰੇ ਫਸਾਈ ਉੱਪਰੇ ਵਾਲਾ ਸੱਚ ਆਖ ਕਰੋ ਤਣ ਕੇ ਸੀਨਾ ਯਾਰੀ ਚਾਰ ਦਿਨਾਂ ਦੀ ਜਨ ਮਾਮੇ ਦੀਆਂ ਜੋ ਕਿ ਮੇਰੇ ਬਹੁਤ ਹੀ ਦਿਲ ਦੇ ਨਜ਼ਦੀਕ ਹੈ ਸੋ ਮੈਂ ਬਾਈਆਂ ਦੀ ਫਰਮਾਇਸ਼ ਪੂਰੀ ਕਰਦਾ ਗੱਲ ਕਰਦਾ ਬਈ ਚੰਨ ਮਾਮੇ ਦੀ ਆਪਾਂ ਬਚਪਨ ਦੇ ਵਿੱਚ ਜਿਹਨੂੰ ਮਾਮਾ ਮਾਮਾ ਕਹਿੰਦੇ ਹਾਂ ਸਾਰਾ ਜਵਾਨੀ ਦੇ ਵਿੱਚ ਬੜੇ ਪਿੱਟਣੇ ਪਵਾਉਂਦਾ ਹੈ ਹੁਣ ਤੁਸੀਂ ਸੋਚਦੇ ਪਿੱਟਣੇ ਕਿਵੇਂ ਪਵਾਉਂਦਾ ਕੱਲੀ ਕੱਲੀ ਗੱਲ ਗੌਰ ਦੇ ਨਾਲ ਸੁਣਿਓ ਖੌਰੇ ਕੀ ਮਹਿਬੂਬ ਮੇਰੇ ਦੀ ਬਿਊਟੀ ਤੱਕਦਾ ਹੈ ਓਏ ਪੁਲਿਸ ਵਾਲਿਆਂ ਵਾਂਗੂ ਸਖਤ ਡਿਊਟੀ ਰੱਖਦਾ ਹੈ ਖੌਰੇ ਕੀ ਮਹਿਬੂਬ ਮੇਰੇ ਦੀ ਬਿਊਟੀ ਤੱਕਦਾ ਹੈ ਬਈ ਪੁਲਿਸ ਵਾਲਿਆਂ ਵਾਂਗੂ ਸਖਤ ਡਿਊਟੀ ਰੱਖਦਾ ਹੈ ਮੁੱਢ ਕਦੀਮੋਂ ਵਹਿ ਰਿਹਾ ਏ ਨਾਲ ਆਸ਼ਿਕਾਂ ਦੇ ਸਮਝ ਨਹੀਂ ਆਉਂਦੀ ਰਸਤਿਆਂ ਦੇ ਵਿੱਚ ਮੋੜੇ ਕਿਉਂ ਬਣਦੇ ਬਈ ਨਿੱਕੇ ਹੁੰਦਿਆਂ ਕਹਿੰਦੇ ਸੀ ਕਦੇ ਜੀ ਨੂੰ ਚੰਨ ਮਾਮਾ ਅੱਜ ਉਹੀ ਮਾਮਾ ਮੁਲਾਕਾਤ ਵਿੱਚ ਰੋੜੇ ਕਿਉਂ ਬਣਦੇ ਕਰਵਾ ਚੌਥ ਦੇ ਵਰਤ ਜਦੋਂ ਉਹ ਰੱਖਦੀ ਮੇਰੇ ਲਈ ਤੈਨੂੰ ਵੇਖੇ ਮਿੰਟਾਂ ਚੰਦਰੀ ਰੋਟੀ ਨਹੀਂ ਖਾਂਦੀ ਤੈਨੂੰ ਮਿੱਠਾ ਰੱਖਣ ਲਈ ਗੁੜ ਖੰਡ ਵਿਖਾਉਣੇ ਆ ਝੱਗਾ ਚੌੜ ਲੱਗੇ ਯਾਰਾਂ ਦਾ ਕਰਾਏਗੀ ਨੀ ਲੱਗਦਾ ਯਾਰ ਦਿਲ ਮੇਰਾ ਵੀ ਕਰਦਾ ਨੀ ਝੂਟੇ ਦਾ ਸੁਰ ਵਿੱਚ ਦੁਆ ਬਿਨਾਂ
पैसे तो कुड़िए नी दस तेरे किदा शौक पगावा मेरा बापू भी कहना पुता साढ़े कम नी लौटदा दस की करिए लखराज सा घर नहीं लौटदा जी का खालसा श्री वाहेगुरु जी की फतेह कदे रब ने मौका दिता तां जरूर मिलांगे। थैंक्स।